ਯਾਨੀ ਚਾਦਰ ਰੱਖਣਾ ਸੀ ਤੇ ਛੁੱਟੀ ਵਾਲੇ ਦਿਨ ਦਾ ਰੱਖਦੇ ਮੰਮੀ ਨੇ ਕਿਹਾ ਪੰਗਾ ਵਾ ਲਿਆ ਵਿੱਚ ਉਹਨੂੰ ਚੱਲ ਯਾਰ ਕੋਈ ਨਹੀਂ ਮੈਂ ਵੀ ਜੋ ਆਫਿਸ ਜਾਣਾ ਹੀ ਆ ਪਰ ਹੁਣ ਮੰਮੀ ਨੇ ਕਿਹਾ ਤਾਂ ਜਾਣਾ ਹੀ ਪੈਣਾ ਮੈਂ ਥੋੜੀ ਦੇਰ ਅੱਗੇ ਚੱਲ ਜੰਨੇ ਆ ਫਿਰ ਉਧਰੋਂ ਹੀ ਅਸੀਂ ਜੌਬ ਤੇ ਚੱਲ ਜਾਾਂਗੇ ਸਾਹਿਲ ਚਲੋ ਚਲੀਏ ਰਿੰਦੀ ਮੰਮੀ ਤੇ ਇਕੱਲੇ ਨਹੀਂ ਹੋ ਕੇ ਆ ਸਕਦੇ थोड़ी देर बह गए चाह पी चल जांगे ठीक है चल भरा चल सही चलो चलो आज घर ही सलामा कर दे पहला मेरी गल सुन खुश खुश चलो हसते हुए किसी घर जाइए चलो चलो मसा ही आए जे ले लो हां की हाल है छुट्टी से हां जी हां जी आया तेन उदम भी कह के आई सी जो ऑफिस तो आ जा कर हाँ दिया जो दोवे गल पता करिया करोगी बिलकुल लेट हो जाएगी तंगी फिर कर सकते कोई ना आवागी वो तो शाम पांच बजे छह बजे आएंगी तो सात बजे आएंगे करना बोटी भी बहुत चंगी उस स्पेशल आई मेन मिलन गेट च खड़ी सी स्पेशल आई मेन मिलन मैं तेन कहना ही ना मम्मी रिंपी आप घर आके घटो घट फोन छोड़ दे करो चल समझते मम्मी मैं ऑफिस जाना तुम पता भी
ਚੱਲ ਲੇਟ ਤੇ ਮੈਂ ਵੀ ਹੋਣਾ ਵਾ ਚੱਲ ਕਿਸੇ ਦੇ ਘਰ ਆਏ ਆ ਇੰਨੀਆਂ ਚੀਜ਼ਾਂ ਤੇ ਵੇਖਣੀਆਂ ਪੈਂਦੀਆਂ ਆਣ ਦੇ ਬੇਟਾ ਪਤਾ ਕੀ ਬੇਟਾ ਆਫਿਸ ਵਾਸਤੇ ਤਿਆਰ ਹੋ ਰਿਹਾ ਸੀ ਕੋਈ ਗੱਲ ਨਹੀਂ ਕੋਈ ਗੱਲ ਨਹੀਂ ਪਤਾ ਕੀ ਕੱਪੜੇ ਕੁਪੜੇ ਤਿਆਰ ਕਰਕੇ ਤੁਸੀਂ ਫਿਰ ਮੈਨੂੰ ਅੱਜ ਹੀ ਕਹਿਤਾ ਸਿਰਫ ਫੋਨ ਕਰਤਾ ਕਿ ਨਹੀਂ ਭੈਣ ਜੀ ਆਪਾਂ ਆ ਰਹੇ ਮੈਂ ਤਾਂ ਵੈਸੇ ਸ਼ਾਮ ਦਾ ਹੀ ਸੀ ਮੈਨੂੰ ਇਹ ਸੀ ਕਿ ਸ਼ਾਮੀ ਆਓਗੇ ਖਾਣਾ ਪੀਣਾ ਸਾਰੇ ਇਕੱਠੇ ਖਾਵਾਂਗੇ ਕੋਈ ਗੱਲ ਨਹੀਂ ਫਿਰ ਕੀ ਹੋ ਗਿਆ ਬੱਚਿਆਂ ਦਾ ਆਫਿਸ ਜਾਣ ਦਾ ਟਾਈਮ ਹੋ ਰਿਹਾ ਕੋਈ ਗੱਲ ਨਹੀਂ ਇਹਨਾਂ ਦੇ ਚੱਲਦਾ ਭੈਣ ਜੀ ਤੁਸੀਂ ਟੈਨਸ਼ਨ ਨਾ ਲਓ ਕੋਈ ਗੱਲ ਨਹੀਂ ਉਹਨੂੰ ਵੈਸੇ ਨਾ ਕੋਈ ਪ੍ਰੋਬਲਮ ਨਹੀਂ ਹੈਗੀ ਪਰ ਨਵੀਂ ਜਗ੍ਹਾ ਜੁਆਇਨਿੰਗ ਆ ਨਾ ਤਾਂ ਕਰਕੇ ਥੋੜਾ ਜਿਹਾ ਹੋ ਜਾਂਦਾ ਵਾ ਠੀਕ ਹੈ ਠੀਕ ਹੈ ਕਿ ਕੋਈ ਕਹਿ ਨਾ ਦਵੇ ਨਾ ਹਾਂਜੀ ਹਾਂ ਹੁੰਦਾ ਹੀ ਆ ਭੈਣ ਜੀ ਉਹ ਹੋਏ ਨਹੀਂ ਭਾਈ ਤਿਆਰ ਹੋਏ ਤੱਕ ਬਸ ਆਣ ਲੱਗੇ ਮੈਂ ਕਹਿ ਕੇ ਆਈ ਆ ਆਣ ਲੱਗੇ ਅਰੇ ਉਹ ਆ ਗਏ ਲੋ ਜਰੂਰੀ ਮੀਟਿੰਗ ਨਿਕਲ ਆਈ ਹਾਂਜੀ ਹਾਂਜੀ ਤੇ ਉਹ ਕਹਿੰਦੇ ਮੈਂ ਆਨੀ ਆ ਹੁਣੇ ਮੈਨੂੰ ਘਰ ਸਪੈਸ਼ਲ ਆਯੋ ਨਾ ਇੱਕ ਦਿਨ ਆਪਣੇ ਕੰਮ ਵਰਗੀ ਕੋਈ ਰੀਸ ਨਹੀਂ ਗੀ ਚਲੋ ਮੰਮੀ ਜੀ ਮੈਂ ਆਫਿਸ ਆਣਾ ਮੀਟਿੰਗ ਹੈ ਅੱਗੇ ਚੰਗਾ ਜੀ ਗੁਰੂ ਜੀ ਫਿਰ ਮਿਲਾਂਗੇ ਆਪਾਂ ਜੀ ਠੀਕ ਚਾਹ ਪੀ ਆਂਟੀ ਜੀ ਕੋਈ ਨਹੀਂ ਬੇਟੀ ਤੁਸੀਂ ਪੀਓ ਲੋ ਉੱਪਰ ਉਹਨਾਂ ਥੋੜਾ ਦਫ਼ਤਰ ਜਲਦੀ ਜਾਣਾ ਸੀ ਇਸ ਕਰਕੇ ਉਹ ਚਲੇ ਗਿਆ ਉਹ ਹਾਂਜੀ ਹਾਂਜੀ ਮੈਂ ਸਮਝ ਸਕਦਾ ਵਾਂ ਇੱਦਾਂ ਹੋ ਹੀ ਜਾਂਦਾ ਵਾ ਐਮਰਜੈਂਸੀ ਜਾਣੇ ਪੈਂਦਾ ਬੰਦੇ ਨੂੰ ਆਫਿਸ ਹਾਂਜੀ ਹਾਂਜੀ ਨਾਲੇ ਆਂਟੀ ਜੀ ਲਾਗੇ ਤੇ ਘਰ ਆ ਜਦੋਂ ਮਰਜ਼ੀ ਆਇਓ ਤੁਸੀਂ ਵੀ ਓ ਮੈਡਮ ਕਿੰਨੂੰ ਪੁੱਛ ਕੇ ਅੰਦਰ ਆਏ ਹੋ ਅੰਦਰ ਆ ਲੱਗਿਆ ਨਾ ਪੁੱਛੀ ਦਾ ਹੁੰਦਾ ਵਾ ਤੁਹਾਨੂੰ ਕਿਸੇ ਨੇ ਰੋਕਿਆ ਨੀ ਬਾਹਰ ਹਰਸ਼ ਮੈਡਮ ਤੇਰਾ ਬਾਹਰ ਲੈ ਕੇ ਜਾਓ ਅਮਨ ਦੇਖੋ ਪੜ੍ਹੇ ਲਿਖੇ ਲੋਕ ਆਪਣੇ ਆਪ ਅੰਦਰ ਐਂਟਰ ਹੋ ਜਾਂਦੇ ਨੇ ਇਹਨਾਂ ਨੂੰ ਪੁੱਛੋ ਮੈਂ ਕੌਣ ਆ
दसो इन्हां नूं मैं कौन अमन क्यों नहीं बाहर करते पे कौन है बोलो ना दसो इन्हों मैं कौन हाँ दस दे क्यों नहीं है बोलो कौन है दसो रुपिंदर दो मिनट बाहर जाओ मैं बाहर जावा सिर्फ इन्हां करके एक ही बोलते पे हो यार दो मिनट करेंगे तो बाहर अच्छा ये यार रुपिंदर शमी तू इत की गल मैं ऑफिस नहीं आ सकती तेन ऑफिस आने की परमिशन ले दी है दस परमिशन किने देनी है मैं खुद आया करना मम्मी जी तो परमिशन लेनी है मैं ले ली नाले हर लेडी नु राइड है गाय जब मैं काम कर लिया आना मैं संभाल लिया ऑफिस फिर तू क्यों ऑफिस आना मेरा मन कर नाले मम्मी ने तेन किन्नु पुछ के कहता भी ऑफिस जाना मेरा तो ही कोई गल नहीं की थी अमन मेरा मन करता है मैं हूं ऑफिस भी आया करना और घर भी संभाल लिया करना बहुत साल में घर संभाल लिया मैं ना बोर हो गई हूं घर ही रह के मैं हूं रोज ऑफिस आया करूंगी ना तो अभी भी हेल्प हो चुकी मेरे को यार नहीं चाहिए तेरी ना रे पता की आज जड़ा इतना स्टाफ बिगड़ा है ना मैं सारा ठीक कर दूंगी अमन तुसी देख ही जाओ केड़ा स्टाफ बिगड़ा है अब बस अजय ते एंट्री आ आपे पता लग जो हौली हौली यार शमी तू इन्ने साल बाद इस लिबास च हां जी अमन मैं भी घर दे काम काज कर करके ना आक ही गई हां मैं सोचया मैं भी तेरे हम हाथ दाया करा ऑफिस आउन दा फैसला लिया मैं अमन तुसी आजकल कितनी टेंशन च रहंदे हो मेनू पता वा बड़ा ही बर्डन आ तेरे ते काम दा इसी करके मैं ऑफिस आने का फैसला लिया वा तुम तो सगो खुश होना चाहिए कि मेरी वाइफ भी मेरे नाल काम करेगी तो यार घर का भी देखना ना मम्मी कल होंगे अनमोल भी होंगी उन्होंने कल देखना लो दसो अनमोल स्कूल चल जाती है सवेरे मैं सारा काम करके आ जाऊंगी घर का ते नाले 5 बजे ते छुट्टी हो जाती है दसो यार तेनू कह देना मैं संभाल लूंगा ना सारा कुछ अगे भी ते करन दे आने सारा दा नहीं नहीं अमन प्लीज तुसी मेनू रोकियो ना मैं तुहाडे नाल रोज ऑफिस आया करना ठीक है नाले मैं स्टाफ भी देखिया करांगी अच्छा चल हुन जाओ तुसी घर बाकी गल घर आके करदे ओहो अमन 2 मिनट मेनू बैठन दे दो ओ यार हुन मीटिंग होण वाली है मेरी टाइम होण दिया बस फिर जल्दी आ जाना मीटिंग तो बाद में चलो ठीक है आज ते मैं चल जानी कल तो मैं तेरे नाल ही रहूंगी ऑफिस ते असी इकट्ठे आया करांगे ते इकट्ठे घरे जाया करांगे अच्छा चल जाओ हुन फिर करदे इस बारे गल ठीक है वैसे एक गल सरदार जी दसो मेरी रुक के वेख के तुम कि लगा सोनी लगनी है सच्ची हाँ चलो तुम वी लगी है ना इन्ना बहुत है मेरे लिए चल जाओ हम मेरा टाइम हो मीटिंग होने वाली ये कितों आ गई यार आज जे रोज आंदा भी ना इतने इन्हें सारा काम ही खराब कर देना मुझे भी हूँ नाराज हो गई उन्होंने ना कर हेलो रुपिंदर दो मिनट कैमरे आयो यार आ जा दो मिनट चल मैं ही आ गया आ गया ही आ गया यार की हो गया मैं तेरे को फोन करी जाना आने को नहीं दी पहले जाना सी कि नहीं गया सी
ਦੋ ਮਿੰਟ ਜਾਣ ਲਈ ਕਿਹਾ ਸੀ ਨਾ ਕੀ ਹੋ ਗਿਆ ਦੱਸ ਦੋ ਮਿੰਟ ਲਈ ਸੋਹਣੇ ਬੜੀ ਵੇਖੀ ਨਹੀਂ ਤੇ ਭੁੱਲ ਗਏ ਮੈਨੂੰ ਯਾਰ ਇੰਦੀ ਨਹੀਂ ਗੱਲ ਤੋਂ ਕੀ ਸੋਹਣਾ ਗੱਲ ਦੱਸੋ ਮੈਨੂੰ ਯਾਰ ਇਹ ਸਾਰਾ ਕੁਝ ਤੇਰਾ ਹੀ ਆ ਮੇਰਾ ਸਾਰਾ ਕੁਝ ਤਾਂ ਇਹ ਇੱਕ ਮਿੰਟ ਚ ਕਹਿਤਾ ਸੀ ਕਿ ਜਾ ਬਾ ਜੇ ਮੇਰਾ ਹੁੰਦਾ ਨਾ ਤੇ ਮੈਨੂੰ ਨਹੀਂ ਉਹਨੂੰ ਕਹਿੰਦੇ ਯਾਰ ਸਮਝਣ ਦੀ ਕੋਸ਼ਿਸ਼ ਕਿਉਂ ਨਹੀਂ ਕਰਦੀ ਮੇਰੀ ਗੱਲ ਸੁਣ ਨਾ ਆਪਾਂ ਚੱਲਦੇ ਨੂੰ ਲੰਚ ਤੇ ਫਿਰ ਮੈਂ ਕਰਦਾ ਹਾਂ ਦੱਸਦਾ ਤੈਨੂੰ ਤੂੰ ਕੀ ਸੋਚਦੀ ਹੋ ਕਿ ਮੈਨੂੰ ਲੰਚ ਤੇ ਲੈ ਜਾਓਗੇ ਤੇ ਮੈਂ ਮੰਨ ਜਾਗੀ ਜਿਹਦੇ ਨੂੰ ਦੱਸੋਗੇ ਮੈਂ ਨਹੀਂ ਮੰਨਦੀ ਯਾਰ ਰਿੰਪੀ ਦੇ ਕੁਝ ਗੱਲਾਂ ਇਹੋ ਜਿਹੀ ਹੁੰਦੀਆਂ ਜਿਹੜੀਆਂ ਸਹੀ ਟਾਈਮ ਆਉਣ ਤੇ ਕਰੀਆਂ ਜਾਂਦੀਆਂ ਕਹਿਣ ਦੇ ਨਾ ਮੇਰੇ ਵੱਲ ਦੇਖ ਨਾ ਮੈਂ ਕਹਿਣ ਦੇ ਨਾ ਦੱਸਦਾ ਚਲ ਮੂਡ ਸਹੀ ਕਰਨਾ ਆਪਣਾ ਯਾਰ ਤੂੰ ਉਹਦੇ ਸਾਹਮਣੇ ਮੈਨੂੰ ਕਹਿ ਸਕਦਾ ਤੂੰ ਬਾਹਰ ਚਲੇ ਜਾ ਯਾਰ ਕਿਆ ਨਾ ਭਰੋਸਾ ਬਣਾ ਮੇਰੇ ਤੇ ਭਰੋਸਾ ਤੇ ਹੈਗਾ ਤਾਂ ਹੀ ਤੇ ਬੋਲਦੀ ਪਈ ਕਿ ਤੂੰ ਹੀ ਇੰਨੀ ਗੱਲ ਮੈਨੂੰ ਕਿਉਂ ਕਹੀ ਇੱਕ ਪਾਸੇ ਸਾਰਾ ਮੇਰਾ ਵਾ ਤੇ ਦੂਜੇ ਪਾਸੇ ਤੂੰ ਬਾਹਰ ਚਲੇ ਜਾ ਅੱਛਾ ਚੱਲ ਜਾਂਦੇ ਆ ਨਾ ਮੈਂ ਤੇ ਫਿਰ ਦੱਸਦਾ ਵਾ ਨਾ ਠੀਕ ਹੈ ਜਿੰਨੇ ਦੱਸੋਗੇ ਨਹੀਂ ਚੱਲ ਮੂਡ ਸਹੀ ਕਰ ਲਾਂ ਆਪਾਂ ਠੀਕ ਹੈ ਠੀਕ ਹੈ ਖੁਸ਼ ਹੋ ਜਾਣਾ ਕਈ ਸਾਲਾਂ ਬਾਅਦ ਤੈਨੂੰ ਉਹਨੇ ਇਸ ਤਰ੍ਹਾਂ ਵੇਖਿਆ ਹੋਣਾ ਹੈਨਾ ਮੰਮੀ ਉਹ ਕੁੜੀ ਵੀ ਉੱਥੇ ਸੀ ਰੁਪਿੰਦਰ ਜਿਹਦਾ ਫੋਨ ਆਇਆ ਸੀ ਉਹ ਦਫ਼ਤਰ ਦੀ ਕੁੜੀ ਆ ਫਿਰ ਉਹ ਗੱਲ ਲੱਗੀ ਨਾ ਕਰ ਚੱਲ ਚੁੱਪ ਕਰ ਰੋਣਾ ਨਹੀਂ ਤੈਨੂੰ ਅੱਗੇ ਵੀ ਕਿਹਾ ਸੀ ਨਾ ਤੂੰ ਰੋਣਾ ਨਹੀਂ ਹੈਗਾ ਮੰਮੀ ਜਦੋਂ ਮੈਂ ਆਫਿਸ ਸੈਂਟਰ ਹੋਈ ਐਵੇਂ ਚਿਪ ਕੇ ਬੈਠੀ ਹੋਈ ਸੀ ਅਮਨ ਨਾਲ ਜਿੱਦਾਂ ਉਹਦੀ ਵਾਈਫ ਹੋਵੇ ਖੁਸ਼ ਹੋ ਕੇ ਇੱਕ ਦੂਜੇ ਨਾਲ ਇੰਨੀਆਂ ਗੱਲਾਂ ਕਰਦੇ ਪਏ ਸੀ ਤੇ ਉੱਚੀ ਉੱਚੀ ਹੱਸਦੇ ਪਏ ਸੀ ਉਹ ਤੇ ਪੂਰਾ ਹੱਕ ਜਮਾ ਕੇ ਬੈਠੀ ਉਹਦੇ ਨਾਲ ਤੂੰ ਕਿਉਂ ਫਿਕਰ ਕਰਨ ਡਈ ਆ ਅਸਲੀਅਤ ਸਾਡੇ ਸਾਹਮਣੇ ਆ ਗਈ ਨਾ ਜਿੰਨਾ ਤੱਕ ਤੈਨੂੰ ਪਤਾ ਨਹੀਂ ਸੀ ਉਹਨਾਂ ਚੱਕਰ ਤੂੰ ਬੜੀ ਦਲੇਰ ਬਣੀ ਰਹੀ ਆ ਤੇ ਹੁਣ ਢਿੱਡ ਢਾਤੀ ਹੈ ਤੂੰ ਨਹੀਂ ਸਗੋਂ ਡਟ ਕੇ ਮੁਕਾਬਲਾ ਕਰ ਤੇਰਾ ਉਹਨੇ ਆਦਮੀ ਤੇਰੇ ਕੋਲ ਖੋਇਆ ਨਾ ਤੇ ਤੂੰ ਆਪਣਾ ਆਦਮੀ ਉਹਦੇ ਕੋਲ ਖੋ ਸਕਦੇ ਆ ਤੇਰਾ ਉਹਦੇ ਤੇ ਹੱਕ ਆ ਨਾ ਕਿ ਉਸ ਕੁੜੀ ਦਾ ਉਹਦੇ ਤੇ ਹੱਕ ਆ ਘਬਰਾਉਣਾ ਨਹੀਂ ਹੈਗਾ ਸਹੀ ਗੱਲ ਕਹਿਣ ਦਿਓ ਮੰਮੀ ਮੈਂ ਪੂਰੀ ਕੋਸ਼ਿਸ਼ ਕਰਾਂਗੀ ਤੇ ਅੱਜ ਤੋਂ ਮੇਰੀ ਕੋਸ਼ਿਸ਼ ਸਟਾਰਟ ਹੋ ਗਈ ਆ ਤੁਹਾਨੂੰ ਪਤਾ ਚਲੋ ਮੈਨੂੰ ਵੇਖ ਕੇ ਕਲਪਨਾ ਤੇ ਬੜੀ ਆਈ ਉਹਨਾਂ ਵੱਲ ਪਰ ਅਮਨ ਮੇਰੇ ਵੱਲ ਵੇਖਦੇ ਹੀ ਰਹਿ ਗਏ ਮੈਨੂੰ ਕਹਿੰਦੇ ਤੂੰ ਐਸ ਲਿਬਾਸ ਚ ਮੈਂ ਕਿਹਾ ਅੱਜ ਤੋਂ ਬਾਅਦ ਮੈਂ ਰੋਜ਼ ਆਫਿਸ ਆਵਾਂਗੀ ਤੇ ਤੁਹਾਡੇ ਨਾਲ ਹੱਥ ਵਟਾਇਆ ਕਰਾਂਗੀ ਬਹੁਤ ਵਧੀਆ ਤੁਸੀਂ ਬਹੁਤ ਪਰੇਸ਼ਾਨ ਰਹਿੰਦੇ ਹੋ ਨਾ ਤੇ ਮੈਂ ਫੈਸਲਾ ਲਿਆ ਵਾ ਕਿ ਮੈਂ ਰੋਜ਼ ਆਫਿਸ ਆਇਆ ਕਰਾਂਗੀ ਤੁਹਾਡੇ ਨਾਲ ਕੰਟੀਨਿਊ ਮੈਨੂੰ ਕਹਿਣ ਲੱਗੇ ਤੂੰ ਕਿਹਦੀ ਪਰਮਿਸ਼ਨ ਲਈ ਆ ਮੈਂ ਕਿਹਾ ਮੈਂ ਮੰਮੀ ਜੀ ਦੀ ਪਰਮਿਸ਼ਨ ਲਈ ਆ ਤੇਰੀ ਮਾਂ ਦੀ ਪਰਮਿਸ਼ਨ ਲਈ ਹੋਰ ਕਿਹਦੀ ਪਰਮਿਸ਼ਨ ਲੈਣੀ ਸੀ ਤੂੰ ਘਬਰਾ ਨਾ ਆਪਾਂ ਜਿਹੜਾ ਕੰਮ ਕਿਹਾ ਨਾ ਉਹ ਹੀ ਕੰਮ ਕਰਨਾ ਦੂਜੀ ਗੱਲ ਇਹ ਬੰਦੇ ਭੁੱਲ ਜਾਂਦੇ ਨੇ ਕਿ ਕਿੰਨਾ ਜਨਾਨੀਆਂ ਬਸ ਘਰ ਦੇ ਭਾਂਡੇ ਮਾਜ ਲੈਂਦੀਆਂ ਤੇ ਉਹ ਵਿਚਾਰੀਆਂ ਗਲੇ-ਸਲੇ ਜੇ ਕੱਪੜੇ ਪਾ ਕੇ ਤੇ ਬੰਦਿਆਂ ਨੂੰ ਇਹ ਲੱਗਦਾ ਕਿ ਇਹਨਾਂ ਦੇ ਅੰਦਰ ਕੋਈ ਕਲਾ ਨਹੀਂ ਹੈਗੀ ਹੁਣ ਪਤਾ ਲੱਗੂਗਾ ਨਾ ਕਿ ਮੇਰੀ ਜਨਾਨੀ ਉਹੋ ਹੀ ਆ ਇਹ ਨਹੀਂ ਕਿ 5-6 ਸਾਲ ਹੋ ਗਏ ਵਿਆਹ ਨੂੰ ਤੇ ਬਾਹਰੋਂ ਫਿਰ ਸਮਝ ਗਈ ਨਾ ਤੂੰ ਆਪਾਂ ਉਹਦੀ ਜਿਹੜੀ ਇਹ ਹੈਗਾ ਨਾ ਸਕੀਮ ਜੀ ਉਹਦੀ ਕਾਮਯਾਬ ਨਹੀਂ ਹੋਣ ਦੇਣੀ ਤੇ ਤੂੰ ਹੀ ਉਹਨੂੰ ਵਾਪਸ ਲੈ ਕੇ ਆਉਣਾ ਤੇ ਤੇਰਾ ਮੈਂ ਸਾਥ ਪੂਰਾ ਦੇਣਾ ਮੰਮੀ ਪਰ ਮੈਨੂੰ ਦੁੱਖ ਬੜਾ ਹੋਇਆ ਉਹਨਾਂ ਨੂੰ ਵੇਖ ਕੇ ਦੋਨਾਂ ਨੂੰ ਤੁਸੀਂ ਮੰਨਣਾ ਨਹੀਂ ਜਦੋਂ ਮੈਂ ਐਂਟਰੀ ਮਾਰੀ ਉਹਨੇ ਮੇਰੀ ਬੜੀ ਇਨਸਲਟ ਕੀਤੀ ਕਹਿੰਦੀ ਤੂੰ ਕੌਣ ਆ
सर की परमिशन तो बिना अंदर किदां आऊंगी। फिर मैं उन्हें दसिया, मैं क्या पूछ अपने सर नूं मैं कौन हाँ मम्मी। फिर मैं उन्हें कहा, मैं क्या चल सर दे कैबन चों बाहर, अरे कि उन्हें पता नहीं है कि मैं अमन की वाइफ है। जो पता लगा ना वेखो फटकड़ी किदां फुल हुंदी है। अज तो कैबन चों बाहर निकली है, हौली हौली अपा नूं उहदे दिल चों भी बाहर कढ देना। औखा तो बहुत है मेरे लिए यह सब करना, पर मैं हार नहीं मनांगी क्योंकि मैं भी अपना घर बचाना। चल जा हम जाके रोटी पानी खा, कपड़े बदल जाके। ठीक है मम्मी, तुसी खाधी रोटी? नहीं खाधी ना। तू कोई गल नहीं, जा जाके छदैणा है। जो तेन पता वेखण गए सी उदो तेन एक तरह नहीं वेख्या सी, उस तो बाद हूँ वेखिया। चल जा। चलो आप रोटी बना के लिया है, किसी की नजर ना लग जाए तो आप मावा पिया कट्ठी रोटी खाते चल रही किसी नजर ना लग जाए।